माँ ਦਾ ਦਿਲ। एक बार मैं कविता पूरी पढ़ांगी, उस दे विच थोड़ा थोड़ा तुहानू मैं दसांगी उहदे बारे। माँ शां जिंदगी दे निकड़े जे दिल विच सोमा ओ मुहब्बतां दा रब ने पसारिया। अज तीकण जिहदा किसे था तला नहीं लभा, मार मार टुब्बियां है सारा जग हारिया। वड्डे वड्डे शायरां लिखारियां ने जोर ला के माँ दे प्यार वाला फोटो है उतारिया। मैं भी तस्वीर एक निक्की जिही विखालना हाँ शायरी दे रंग नाल जिन्हों मैं सुवारिया। सो माँ एक रुख दी छां वर्गी है जिहड़ी जिंदगी दे विच ये जो साडा निक्का जिहा दिल है, माँ दे निक्के जिहे दिल दे विच मुहब्बत प्यार दा परमात्मा ने बहुत वड्डा सोमा पाया होया है। भाव कि माँ दा जिहड़ा दिल है, उस दे दिल दी जिहड़ी गहराई है, उस दे दिल दी जिहड़ी डूंघाई है, उस दे विच परमात्मा ने बहुत सारा प्यार अपने बच्चियां लई पाया होया है, ते जिसदा किसे नूं अज तक कोई था तला नहीं लब्बा। था तला मतलब डूंघाई इन्नी है कि कोई भी माँ दे दिल नूं जान नहीं सकिया। ते कहिंदा बहुत सारे लोग जिहड़े आ इस कोशिश कर करके हार चुके हैं। इतों तक के बड़े वड्डे वड्डे शायरां ते लिखारियां ने अपनी कलम दी सहायता दे नाल माँ दी तस्वीर उतारन दे यतन कीते हैं। ते उसे तरह फिरोजदीन शरफ कहिंदा है कि मैं भी तुहानू अपनी शायरी दी कलम तो अपनी कलम तो अपनी शायरी दे जरिए माँ दी एक तस्वीर तुहानू दिखाउंदा हाँ। हुण एक इहदे विच एक बच्चे ते माँ दी कहानी बारे दस्या है। अगला पैरा उस दे विच फिरोजदीन शरफ जी लिखते हैं, कहिंदे सहक सहक पुत लब्भा एक माँ तत्तड़ी नूं, लख लख शुकर उन्हें रब दा गुजारिया। हुंदे ताण पुत नूं ना वा तत्ती पौण दित्ती, दुख वेले उन्हें अपनी हिक अपनी नूं ठारिया। दिनां दे महीने ते महीनियां दे वरे बीते, दिनां दे महीने ते महीनियां दे वरे बीते, बैठा फिर रोड़िया रेड़िया तुराया ते खलारिया। दे दे वार लोरियां मुहब्बतां असीसां वाले, माँ ने मुनारा खुशी आस दा उसारिया। सो एक बच्चे दा जन्म हुंदा है, माँ सहक सहक के रब अगे अरदासां करके एक पुत्तर नूं पुत्र दी दात लई परमात्मा अगे तरले मारदी होई एक तत्तड़ी माँ नूं जदों एक पुत दा जन्म हुंदा है तां ਉਹ ਪਰਮਾਤਮਾ ਦਾ ਬਹੁਤ ਸ਼ੁਕਰ ਕਰਦੀ ਹੈ, ਲੱਖ ਲੱਖ ਸ਼ੁਕਰ ਜਿਹੜਾ ਆ ਉਹ ਮਨਾਉਂਦੀ ਹੈ। ਅਤੇ ਜਿੱਥੋਂ ਤੱਕ ਉਸਦੀ ਕੋਸ਼ਿਸ਼ ਹੁੰਦੀ ਹੈ, ਜਿੰਨੇ ਉਸਦੇ ਸਰੀਰ ਦੇ ਵਿੱਚ ਤਾਕਤ ਹੁੰਦੀ ਹੈ ਉਹ ਆਪਣੇ ਪੁੱਤਰ ਨੂੰ ਤੱਤੀ ਵਾਹ ਵੀ ਨਹੀਂ ਲੱਗਣ ਦਿੰਦੀ, ਭਾਵ ਕਿ ਪੁੱਤਰ ਨੂੰ ਕੋਈ ਦੁੱਖ ਨਹੀਂ ਆਉਣ ਦਿੰਦੀ। ਸੋ ਇਸ ਤਰ੍ਹਾਂ ਸਮਾਂ ਬੀਤਦਾ ਜਾਂਦਾ ਹੈ ਅਤੇ ਜਦੋਂ ਦੁੱਖ ਹੁੰਦਾ ਹੈ ਉਸਦੇ ਪੁੱਤਰ ਨੂੰ ਤਾਂ ਉਹ ਉਸਨੂੰ ਆਪਣੀ ਹਿੱਕ ਦੇ ਨਾਲ ਲਾ ਕੇ ਉਸਦੇ ਦੁੱਖ ਨੂੰ ਦੂਰ ਕਰ ਦਿੰਦੀ ਹੈ। ਸੋ ਸਮਾਂ ਬੀਤਦਾ ਆ, ਦਿਨ ਲੰਘਦੇ ਆ, ਫਿਰ ਮਹੀਨੇ ਲੰਘਦੇ ਆ, ਅਤੇ ਮਹੀਨਿਆਂ ਤੋਂ ਬਾਅਦ ਸਾਲ ਲੰਘਦੇ ਆ। ਉਸਦਾ ਪੁੱਤਰ ਹੌਲੀ ਹੌਲੀ ਪਹਿਲਾਂ ਬੈਠਣਾ ਸਿੱਖਦਾ ਹੈ, ਫਿਰ ਰਿੜਨਾ ਸਿੱਖਦਾ ਹੈ, ਅਤੇ ਫਿਰ ਮਾਂ ਦੀ ਸਹਾਇਤਾ ਦੇ ਨਾਲ ਹੀ ਉਹ ਤੁਰਨਾ ਸਿੱਖਦਾ ਹੈ, ਅਤੇ ਫਿਰ ਉਹ ਆਪਣੇ ਪੁੱਤ ਨੂੰ ਖਲੋਣਾ ਸਿਖਾਉਂਦੀ ਹੈ। ਅਤੇ ਸਾਰੀ ਸਾਰੀ ਰਾਤ ਉਸਨੂੰ ਬੁੱਕਲ ਵਿੱਚ ਲੈ ਕੇ ਉਹ ਪਿਆਰ ਕਰਦੀ ਹੈ, ਹਮੇਸ਼ਾ ਉਸਨੂੰ ਅਸੀਸਾਂ ਦਿੰਦੀ ਹੈ, ਉਸਨੂੰ ਲੋਰੀਆਂ ਦੇ ਕੇ ਉਹ ਸਵਾਉਂਦੀ ਹੈ। ਮਾਂ ਨੇ ਮੁਨਾਰਾ ਖੁਸ਼ੀ ਆਸ ਦਾ ਉਸਾਰਿਆ। ਸੋ ਆਪਣੇ ਪੁੱਤ ਨੂੰ ਜਦੋਂ ਉਹ ਵੱਡਾ ਹੋਇਆ ਪਲਦਾ ਹੋਇਆ ਦੇਖਦੀ ਹੈ ਤਾਂ ਆਪਣੇ ਪੁੱਤਰ ਰੂਪੀ ਮੁਨਾਰੇ ਦੀ ਉਹ ਉਸਾਰੀ ਕਰਦੀ ਹੈ, ਉਹਨੂੰ ਬੜੀ ਖੁਸ਼ੀ ਮਿਲਦੀ ਹੈ ਅਤੇ ਉਸ ਆਪਣੇ ਪੁੱਤਰ ਤੋਂ ਵੀ ਕੁਝ ਆਸਾਂ ਕਰਦੀ ਹੈ। ਅਗਲਾ ਪੈਰਾ ਫੁੱਟ ਪਈ ਅੰਗੂਰੀ ਕੱਕੀ ਗੋਰੇ ਗੋਰੇ ਮੁੱਖੜੇ 'ਤੇ ਫੁੱਲ ਵਾਂਗੂ ਆਣ ਕੇ ਜਵਾਨੀ ਨੇ ਸ਼ਿੰਗਾਰਿਆ। ਸਦਰਾਂ ਮੁਰਾਦਾਂ ਵਾਲੇ ਦਿਨ ਜਦੋਂ ਨੇੜੇ ਟੁੱਕੇ, ਹੋਣੀ ਹੁਰਾਂ ਆਣ ਉਦੋਂ ਚੀਣਾ ਇਹ ਖਿਲਾਰਿਆ। ਤੁਰੇ ਤੁਰੇ ਜਾਂਦੇ ਨੂੰ ਖਲੋਤੀ ਇੱਕ ਸੁੰਦਰੀ ਨੇ ਖਿੱਚ ਕੇ ਦੁਗਾੜਾ ਖੂਨੀ ਨੈਣਾਂ ਵਿੱਚੋਂ ਮਾਰਿਆ। ਕਾਲੇ ਕਾਲੇ ਵਾਲਾਂ ਦਿਆਂ ਕੁੰਡਲਾਂ 'ਤੇ ਵਲਾਂ ਵਿੱਚ ਚੰਦ ਪੁੱਤ ਮਾਂ ਦਾ ਉਹ ਗਿਆ ਪਰਵਾਰਿਆ। ਸੋ ਮੁੰਡਾ ਜਿਹੜਾ ਆ ਉਹਦੇ ਛੋਟੀ ਛੋਟੀ ਦਾੜੀ ਜਿਹੜੀ ਆ ਉਹ ਆਉਣੀ ਸ਼ੁਰੂ ਹੁੰਦੀ ਆ,
ਕੱਕੀਆਂ, ਕੱਕੀਆਂ ਮਤਲਬ ਬਰਾਊਨ ਪੂਰੀਆਂ, ਪੂਰੇ ਵਾਲ ਜਿਹੜੇ ਆ ਉਹਦੇ ਆਉਣੇ ਸ਼ੁਰੂ ਹੁੰਦੇ ਆ, ਦਾੜੀ ਅਤੇ ਮੁੱਛਾਂ ਉਸਦੇ ਫੁੱਟਣ ਲੱਗਦੀਆਂ ਹਨ ਆਉਣ ਲੱਗਦੀਆਂ ਹਨ, ਭਾਵ ਕਿ ਉਹ ਜਵਾਨੀ ਵਿੱਚ ਪੈਰ ਰੱਖਦਾ ਹੈ। ਫੁੱਲ ਵਾਂਗੂ ਆਣ ਕੇ ਜਵਾਨੀ ਨੇ ਸ਼ਿੰਗਾਰਿਆ ਕਿ ਬਹੁਤ ਸੁਹੱਪਣ ਪਰਮਾਤਮਾ ਨੇ ਉਸਨੂੰ ਦਿੱਤਾ। ਅਤੇ ਫਿਰ ਕਹਿੰਦਾ, ਜਵਾਨ ਹੋਣ 'ਤੇ ਜਦੋਂ ਸਧਰਾਂ ਅਤੇ ਮੁਰਾਦਾਂ ਵਾਲੇ ਦਿਨ ਨੇੜੇ ਆਏ, ਕਿਹੜੀਆਂ ਸਧਰਾਂ? ਇੱਕ ਮਾਂ ਦੇ ਮਨ 'ਚ ਸਧਰਾਂ ਹੁੰਦੀਆਂ ਹੈ ਕਿ ਮੈਂ ਆਪਣੇ ਪੁੱਤਰ ਨੂੰ ਗੱਭਰੂ ਜਵਾਨ ਹੋਇਆ ਵੇਖਾਂ ਅਤੇ ਮੈਂ ਉਸਦਾ ਵਿਆਹ ਕਰਾਂ, ਅਤੇ ਬਹੁਤ ਸਾਰੀਆਂ ਉਸਦੇ ਮਨ ਦੇ ਵਿੱਚ ਚਾਅ ਵੀ ਹੁੰਦੇ ਹਨ। ਤਾਂ ਕਹਿੰਦਾ, ਫਿਰ ਕੀ ਹੋਇਆ? ਹੋਣੀ ਹੁਰਾ ਆਣ ਉਦੋਂ ਛੀਣਾ ਏ ਖਿਲਾਰਿਆ। ਛੀਣਾ ਖਿਲਾਰਨਾ ਦਾ ਮਤਲਬ ਹੁੰਦਾ ਆ ਕਿ ਇੱਕ ਚੰਗਾ ਭਲਾ ਕੰਮ ਹੋ ਰਿਹਾ ਹੋਵੇ ਅਤੇ ਉਹਦੇ ਵਿੱਚ ਕੋਈ ਅੜਚਣ ਪਾ ਦੇਣੀ। ਹੋਣੀ ਨੇ ਆਪਣਾ ਰੰਗ ਵਿਖਾ ਦਿੱਤਾ। ਤੁਰੇ ਤੁਰੇ ਜਾਂਦੇ ਨੂੰ ਖਲੋਤੀ ਇੱਕ ਸੁੰਦਰੀ ਨੇ, ਜਵਾਨ ਹੋਣ 'ਤੇ ਜਦੋਂ ਉਹ ਇੱਕ ਦਿਨ ਤੁਰਿਆ ਜਾ ਰਿਹਾ ਸੀ ਤਾਂ ਇੱਕ ਸੋਹਣੀ ਮੁਟਿਆਰ ਨੇ ਉਸਨੂੰ ਆਪਣੇ ਵੱਲ ਆਕਰਸ਼ਿਤ ਕੀਤਾ, ਭਾਵ ਕਿ ਮੁਟਿਆਰ ਨੇ ਆਪਣੀਆਂ ਖੂਨੀ ਅੱਖਾਂ ਵਿੱਚੋਂ ਖਿੱਚ ਕੇ ਉਸ 'ਤੇ ਵਾਰ ਕੀਤਾ, ਖੂਨੀ ਨੈਣਾਂ ਵਿੱਚੋਂ ਦੁਗਾੜਾ ਮਾਰਿਆ, ਮਤਲਬ ਦੋ ਅੱਖਾਂ ਦੇ ਨਾਲ ਉਸਨੇ ਉਸ ਨੂੰ ਆਪਣੇ ਵੱਲ ਖਿੱਚਣ ਦਾ ਯਤਨ ਕੀਤਾ। ਇਸ ਤਰ੍ਹਾਂ ਮਾਂ ਦਾ ਜਿਹੜਾ ਚੰਨ ਵਰਗਾ ਪੁੱਤਰ ਸੀ, ਕਾਲੇ ਕਾਲੇ ਵਾਲਾਂ ਦੇ ਆ ਕੁੰਡਲਾਂ ਅਤੇ ਵਲਾਂ ਵਿੱਚ, ਕੁੰਡਲ ਅਤੇ ਵਲ ਦਾ ਮਤਲਬ ਕੁੰਡਲ ਹੁੰਦੇ ਆ ਕੰਨਾਂ ਦੇ ਵਿੱਚ ਪਾਏ ਹੁੰਦੇ ਜਿਹੜੇ, ਠੀਕ ਹੈ, ਭਾਵ ਕਿ ਉਹ ਬਹੁਤ ਸੋਹਣਾ ਸੀ। ਅਤੇ ਉਸ ਔਰਤ ਨੇ, ਸੁੰਦਰੀ ਨੇ ਜਦੋਂ ਉਸ ਗੱਭਰੂ ਵੱਲ ਆਪਣੇ ਨੈਣਾਂ ਦਾ ਦੁਗਾੜਾ ਮਾਰਿਆ ਤਾਂ ਉਹ ਉਸ ਦੇ ਵਿੱਚ ਜਿਹੜਾ ਮਾਂ ਦਾ ਪੁੱਤ ਸੀ, ਚੰਦ ਪੁੱਤ ਮਾਂ ਦਾ, ਉਹ ਗਿਆ ਪਰਵਾਰਿਆ, ਵਲਾਂ ਵਿੱਚ ਉਹ ਘਿਰ ਗਿਆ। ਪਰਵਾਰਿਆ ਚੰਦ ਕਹਿਣ ਦਾ ਮਤਲਬ ਇੱਥੇ ਆ ਕਿ ਚੰਦ ਦਾ ਧੁੰਦ ਦੇ ਗੋਲ ਚੱਕਰ ਵਿੱਚ ਆਉਣਾ, ਪਰਵਾਰਿਆ ਦਾ ਮਤਲਬ ਇੱਥੇ ਹੁੰਦਾ ਆ ਕਿ ਚੰਦਰਮਾ ਜਿਹੜਾ ਆ ਧੁੰਦ ਦੇ ਗੋਲ ਚੱਕਰ ਵਿੱਚ ਆ ਜਾਂਦਾ, ਭਾਵ ਕਿ ਜਦੋਂ ਉਸਨੂੰ ਹੋਰ ਚੰਦਰਮਾ ਦੀ ਰੋਸ਼ਨੀ ਵਿੱਚ ਸਾਨੂੰ ਕੁਝ ਦਿਖਾਈ ਨਹੀਂ ਦਿੰਦਾ, ਇਸੇ ਤਰ੍ਹਾਂ ਉਸਦੀ ਔਰਤ ਦੀ ਸੁੰਦਰਤਾ ਦੇ ਵਿੱਚ ਉਹ ਮੋਹਿਤ ਹੋ ਜਾਂਦਾ ਆ ਅਤੇ ਉਸਨੂੰ ਕੁਝ ਵੀ ਹੋਰ ਦਿਖਾਈ ਨਹੀਂ ਦਿੰਦਾ। ਨੈਕਸਟ ਪੈਰਾ, ਬਿੱਟ ਬਿੱਟ ਵਹਿੰਦੇ ਉਹਨੂੰ ਉਸ ਨਾਰੀ ਪੁੱਛਿਆ, ਏ ਇੱਥੇ ਕਿਉਂ ਖਲੋ ਰਿਹਾ ਏ, ਇੱਦਾਂ ਤੂੰ ਵਿਚਾਰਿਆ? ਅੱਖੀਆਂ ਨੂੰ ਪੂੰਝਦੇ ਨੇ ਦਿੱਤਾ ਏ ਜਵਾਬ ਅੱਗੋਂ, ਤੇਰੀ ਮੋਹਣੀ ਮੂਰਤ ਉੱਤੋਂ ਮੈਂ ਹਾਂ ਗਿਆ ਵਾਰਿਆ। ਅੱਖੀਓ ਪਰੋਖੇ ਹੋਣਾ ਮੁੱਖ ਤੇਰਾ, ਮੌਤ ਮੇਰੀ ਸੋਮਾ ਹੈ ਇਹ ਜ਼ਿੰਦਗੀ ਦਾ ਦਰਸ ਤੇਰਾ ਤਾਰਿਆ। ਸੋ ਜਦੋਂ ਉਸ ਪ੍ਰੇਮਿਕਾ ਨੂੰ, ਉਸ ਸੁੰਦਰ ਮੁਟਿਆਰ ਨੂੰ ਉਹ ਵੇਖ ਰਿਹਾ ਸੀ, ਬਿੱਟ ਬਿੱਟ ਵਹਿੰਦੇ ਮਤਲਬ ਘੂਰ ਘੂਰ ਕੇ ਵੇਖਦਾ ਆ, ਜਦੋਂ ਲਗਾਤਾਰ ਵੇਖਦਾ ਆ, ਤਾਂ ਉਹ ਸੁੰਦਰ ਮੁਟਿਆਰ ਉਸਨੂੰ ਪੁੱਛਦੀ ਆ ਕਿ ਤੂੰ ਇੱਥੇ ਕਿਉਂ ਖੜਾ ਏ? ਅਤੇ ਫਿਰ ਉਹ ਨੌਜਵਾਨ ਜਿਹੜਾ ਆ ਉਹਦੀ ਸੁੰਦਰਤਾ ਨੂੰ ਵੇਖ ਕੇ ਉਦੋਂ ਅੱਥਰੂ ਆ ਚੁੱਕੇ ਸਨ, ਅਤੇ ਉਹ ਅੱਥਰੂ ਪੂੰਝਦੇ ਹੋਏ ਆਪਣੇ ਉਹਨੂੰ ਉੱਤਰ ਦਿੰਦਾ ਹੈ, ਉਹਨੂੰ ਕਹਿੰਦਾ ਹੈ ਕਿ ਤੇਰੀ ਇਹ ਜਿਹੜੀ ਸੋਹਣੀ ਸੂਰਤ ਹੈ, ਸੋਹਣੀ ਤੇਰੀ ਮੋਹਣੀ ਮੂਰਤ ਉੱਤੋਂ ਮੈਂ ਹਾਂ ਗਿਆ ਵਾਰਿਆ, ਕਿ ਮੈਂ ਤੇਰੀ ਸੋਹਣੀ ਸੂਰਤ ਤੋਂ ਕੁਰਬਾਨ ਜਾਂਦਾ ਹਾਂ। ਅੱਖੀਓ ਪਰੋਖੇ ਹੋਣਾ, ਕਹਿੰਦਾ ਹੁਣ ਜੇਕਰ ਮੈਂ ਤੇਰੀਆਂ ਅੱਖਾਂ ਤੋਂ ਪਰਾਂ ਹੋਵਾਂ ਜਾਂ ਤੂੰ ਮੇਰੀਆਂ ਅੱਖਾਂ ਤੋਂ ਪਰੋਖੇ ਹੋਵੇਂ, ਕਹਿੰਦਾ ਅੱਖੀਓ ਪਰੋਖੇ ਹੋਣਾ ਮੁੱਖ ਤੇਰਾ, ਕਿ ਤੂੰ ਅਗਰ ਮੇਰੀਆਂ ਅੱਖਾਂ ਤੋਂ ਪਰੇ ਹੋ ਜਾਂਦੀ ਹੈ, ਮੈਨੂੰ ਦਿਖਾਈ ਨਹੀਂ ਦੇਵੇਂਗੀ, ਤਾਂ ਇਹ ਮੇਰੀ ਮੌਤ ਹੋਵੇਗੀ। ਸੋਮਾ ਹੈ ਇਹ ਜ਼ਿੰਦਗੀ ਦਾ ਦਰਸ ਤੇਰਾ ਧਾਰਿਆ, ਕਹਿੰਦਾ ਤੈਨੂੰ ਵੇਖ ਕੇ ਅਤੇ ਦਰਸ ਕਰਨਾ ਮਤਲਬ ਦਰਸ਼ਨ ਕਰਨਾ, ਤੇਰੇ ਦਰਸ਼ਨ ਕਰਕੇ ਤੈਨੂੰ ਵੇਖ ਕੇ ਹੀ ਮੈਂ ਇਹ ਮੇਰੀ ਜ਼ਿੰਦਗੀ ਜਿਉਣ ਦਾ ਜਿਹੜਾ ਮੈਨੂੰ ਵੱਲ ਤੇਰੀ ਸੂਰਤ ਵੇਖ ਕੇ ਹੀ ਆਵੇਗਾ, ਭਾਵ ਕਿ ਮੈਂ ਤੈਨੂੰ ਵੇਖਾਂਗਾ ਤਾਂ ਮੈਂ ਜਿਉਂਦਾ ਰਹਾਂਗਾ, ਅਦਰਵਾਈਜ਼ ਮੈਂ ਮਰ ਜਾਵਾਂਗਾ। ਬੋਲੀ ਮੁਟਿਆਰ ਅੱਗੋਂ, ਪਿਆਰ ਦੇ ਪੁਜਾਰੀ ਆਵੇ, ਮੈਂ ਵੀ ਤੈਨੂੰ ਥੋੜ੍ਹਾ ਜਿਹਾ ਚਾਹੁੰਦੀ ਹਾਂ ਮੰਗਾ ਰਿਹਾ, ਕੱਢ ਕੇ ਲਿਆਵੇਂ ਜੇ ਤੂੰ ਦਿਲ ਮਾਂ ਆਪਣੀ ਦਾ, ਲਾਵਾਂ ਹੀ ਮੈਂ ਤੇਰੇ ਨਾਲ ਲੈ ਲਾਂਗੀ ਕਵਾਰਿਆ। ਉਹ ਕਹਿੰਦੀ ਤੂੰ ਪਿਆਰ ਦੀ ਗੱਲ ਕਰਦਾ ਆ, ਅਤੇ ਸ਼ਰਤ ਰੱਖ ਦਿੰਦੀ ਆ ਅੱਗੇ, ਕਹਿੰਦੀ ਤੂੰ ਤਾਂ ਪਿਆਰ ਦਾ ਪੁਜਾਰੀ ਆ, ਕਹਿੰਦੀ ਆ ਮੈਂ ਵੀ ਤੈਨੂੰ ਥੋੜ੍ਹਾ ਜਿਹਾ ਚਾਹੁੰਦੀ ਹਾਂ, ਪਰ ਉਹਦੇ ਪਿਆਰ ਨੂੰ ਪਰਖਣਾ ਚਾਹੁੰਦੀ ਆ। ਅਤੇ ਕੀ ਕਹਿੰਦੀ ਆ? ਕਹਿੰਦੀ ਮੇਰੀ ਇੱਕ ਮੰਗ ਹੈ ਕਿ ਜੇਕਰ ਤੂੰ ਆਪਣੀ ਮਾਂ ਦਾ ਦਿਲ ਕੱਢ ਕੇ ਲਿਆਵੇਂ ਤਾਂ, ਕਹਿੰਦੀ ਤੂੰ ਪਿਆਰ ਦੀ ਗੱਲ ਕਰਦਾ, ਮੈਂ ਤਾਂ ਤੇਰੇ ਨਾਲ ਵਿਆਹ ਹੀ ਕਰਵਾ ਲਵਾਂਗੀ। ਇੰਨੀ ਗੱਲ ਸੁਣੀ ਅਤੇ ਉਹ ਨੱਸਾ ਨੱਸਾ ਘਰ ਆਇਆ, ਆਣ ਸੁੱਤੀ ਮਾਂ ਦੇ ਕਲੇਜੇ ਛੁਰਾ ਮਾਰਿਆ। ਸ਼ਗਨਾਂ ਦੀ ਮਹਿੰਦੀ ਜਿੰਨੇ ਹੱਥਾਂ ਉੱਤੇ ਲਾਉਣੀ ਸੀ, ਘੋੜੀਆਂ ਸੁਹਾਗ ਗਾਉਂ ਕੇ ਚੰਨਾ ਮਾਈਆ ਤਾਰਿਆ। ਅਤੇ ਕੀ ਕਰਦਾ ਆ ਉਹ, ਜਦੋਂ ਉਸ ਮੁਟਿਆਰ ਦੇ ਪਿਆਰ ਵਿੱਚ ਰੰਗਿਆ ਜਾਂਦਾ, ਅੰਨਾ ਹੋ ਜਾਂਦਾ ਆ, ਤਾਂ ਉਸਦੇ ਕਹਿਣ 'ਤੇ ਉਹ ਘਰ ਜਾਂਦਾ ਆ,
ਦੌੜ ਕੇ ਘਰ ਆ ਕੇ ਉਸਦੀ ਮਾਂ ਸੁੱਤੀ ਪਈ ਸੀ ਉਸਦੇ ਛੁਰਾ ਮਾਰ ਦਿੰਦਾ ਆ ਕਲੇਜੇ ਵਿੱਚ ਅਤੇ ਫਿਰ ਉਹਦਾ ਦਿਲ ਕੱਢਣ ਦੀ ਕੋਸ਼ਿਸ਼ ਕਰਦਾ ਆ। ਕਹਿੰਦਾ ਸ਼ਗਨਾਂ ਦੀ ਮਹਿੰਦੀ ਜਿੰਨੇ ਹੱਥਾਂ ਉੱਤੇ ਲਾਉਣੀ ਸੀ, ਮਾਂ ਜਿੰਨੇ ਹੱਥਾਂ 'ਤੇ ਸ਼ਗਨਾਂ ਦੀ ਮਹਿੰਦੀ ਲਾਉਣੀ ਸੀ ਆਪਣੇ ਪੁੱਤ ਦੇ, ਉਹਦੇ ਘੋੜੀਆਂ ਗਾਉਣੀਆਂ ਸੀ ਉਹਦੀਆਂ ਵਿਆਹ ਵਾਲੇ ਗੀਤ, ਘੋੜੀਆਂ ਅਤੇ ਸੁਹਾਗ ਵਿਆਹ ਵਾਲੇ ਗੀਤ ਹੁੰਦੇ ਆ, ਘੋੜੀਆਂ ਜਿਹੜੀਆਂ ਮੁੰਡੇ ਦੇ ਵਿਆਹ 'ਤੇ ਗੀਤ ਗਾਏ ਜਾਂਦੇ, ਸੁਹਾਗ ਜਿਹੜੇ ਕੁੜੀ ਦੇ ਵਿਆਹ 'ਤੇ ਗੀਤ ਗਾਏ ਜਾਂਦੇ ਆ। ਮਾਹੀਆ ਤਾਰਿਆ, ਮਾਹੀਆ ਵੀ ਇਹ ਵੀ ਜਿਹੜੀਆਂ ਆ ਇਹ ਕਿਸਮਾਂ ਹੁੰਦੀਆਂ ਆ ਗਾਣਿਆਂ ਦੀਆਂ, ਗਾਣਿਆਂ ਦੇ ਨਾਮ ਹੁੰਦੇ ਆ। ਜਿਸ ਤਰ੍ਹਾਂ ਮਿਰਜ਼ਾ ਹੁੰਦਾ ਆ, ਮਿਰਜ਼ਾ ਗਾਇਆ ਜਾਂਦਾ, ਇਸ ਤਰ੍ਹਾਂ ਮਾਹੀਆ ਵੀ ਗਾਇਆ ਜਾਂਦਾ ਆ। ਅੱਜ ਉਹਦੀ ਰੱਤ ਵਿੱਚ ਹੱਥਾਂ ਨੂੰ ਹੰਘਾਲ ਕੇ ਤੇ ਵੇਖੋ ਖੂਨੀ ਪੁੱਤ ਨੇ ਪਿਆਰ ਕੀ ਨਿਤਾਰਿਆ, ਉੜਕ ਉੱਥੋਂ ਉੱਠ ਨਸਾ ਦਿਲ ਲੈ ਕੇ ਮਾਂ ਦਾ ਉਹਦੇ ਲਈ ਜਿਹਦੇ ਲਈ ਕੈਰ ਸੀ ਗੁਜ਼ਾਰਿਆ। ਅਤੇ ਕੀ ਹੁੰਦਾ ਆ ਫਿਰ ਉਹ ਕਹਿੰਦਾ ਉਹਦੀ ਰੱਤ ਵਿੱਚ, ਰੱਤ ਮਤਲਬ ਖੂਨ, ਆਪਣੀ ਮਾਂ ਦਾ ਜਦੋਂ ਦਿਲ ਕੱਢਦਾ ਆ ਤਾਂ ਉਸਦੇ ਖੂਨ ਦੇ ਵਿੱਚ ਲਿਬੜੇ ਹੋਏ ਹੱਥ, ਉਹਨਾਂ ਦੇ ਵਿੱਚ ਹੱਥਾਂ ਦੇ ਵਿੱਚ ਉਹ ਦਿਲ ਲੈ ਕੇ ਪੁੱਤ ਨੇ ਆਪਣੀ ਮਾਂ ਨੂੰ ਮਾਰ ਦਿੱਤਾ। ਜਦੋਂ ਖੂਨੀ ਪੁੱਤ ਨੇ ਪਿਆਰ ਕੀ ਨਿਤਾਰਾ ਆਪਣੇ ਪਿਆਰ ਦੀ ਖਾਤਰ ਆਪਣੀ ਮਾਂ ਨੂੰ ਉਹ ਮਾਰ ਦਿੰਦਾ ਆ, ਅਤੇ ਉੱਥੋਂ ਮਾਂ ਦਾ ਦਿਲ ਲੈ ਕੇ ਉਹ ਦੌੜਾ ਦੌੜਾ ਜਦੋਂ ਦੌੜਿਆ ਦੌੜਿਆ ਜਦੋਂ ਉਹ ਆਪਣੀ ਪ੍ਰੇਮਿਕਾ ਕੋਲ ਆਉਂਦਾ ਆ, ਵਾਪਸ ਆ ਰਿਹਾ ਹੁੰਦਾ ਆ, ਕਿਹਦੇ ਕੋਲ? ਉਹਦੇ ਲਈ ਜਿਹਦੇ ਲਈ ਕਹਿਰ ਸੀ ਗੁਜ਼ਾਰਿਆ। ਉਹਨੇ ਆਪਣੀ ਮਾਂ ਨੂੰ ਮਾਰ ਦਿੱਤਾ ਸੀ ਜਿਸ ਖਾਤਰ ਉਸ ਵੱਲੋਂ ਦੌੜਿਆ ਦੌੜਿਆ ਆ ਰਿਹਾ ਸੀ। ਉੱਚਾ ਨੀਵਾਂ ਰਾਹ ਵੀ ਨਾ ਸੋਚਿਆ ਵਿਚਾਰਿਆ, ਠੇਡਾ ਲੱਗਾ ਡਿੱਗ ਪਿਆ ਮੁੰਦੜੇ ਮੂੰਹ ਜ਼ਮੀਨ ਉੱਤੇ, ਉਸੇ ਵੇਲੇ ਮੁੱਠ ਵਿੱਚੋਂ ਦਿਲ ਇਹ ਪੁਕਾਰਿਆ, ਲੱਖ ਲੱਖ ਵਾਰੀ ਤੈਥੋਂ ਵਾਰੀ ਜਾਵੇ ਅੰਬੜੀਏ, ਸੱਟ ਤਾਂ ਨਹੀਂ ਲੱਗੀ ਮੇਰੇ ਬੱਚਿਆ ਪਿਆਰਿਆ। ਸ਼ਰਫ ਜੀ ਇਹ ਹੌਂਸਲਾ ਏ ਮਾਂ ਦੇ ਪਿਆਰ ਦਾ ਹੀ, ਪੁੱਤ ਹੱਥੋਂ ਮਰ ਕੇ ਵੀ ਮੋਹ ਨਹੀਂ ਵਿਸਾਰਿਆ। ਸੋ ਇਸ ਆਖਰੀ ਪਹਿਰੇ ਦੇ ਵਿੱਚ ਕਲਾਈਮੈਕਸ ਆ, ਕਵੀ ਸਾਨੂੰ ਮਾਂ ਬਾਰੇ ਦੱਸਦਾ ਆ ਕਿ ਜਿਹੜੀ ਮਾਂ ਦਾ ਦਿਲ ਉਸਨੇ ਕੱਢ ਲਿਆ ਸੀ। ਕਹਿੰਦਾ ਉਹ ਜਦੋਂ ਆਪਣੀ ਪ੍ਰੇਮਿਕਾ ਵੱਲ ਦੌੜਦਾ ਜਾਂਦਾ ਆ, ਉੱਚਾ ਨੀਵਾਂ ਰਾਹ ਵੀ ਨਹੀਂ ਵੇਖਦਾ, ਸੋਚਦਾ ਵਿਚਾਰਦਾ ਨਹੀਂ ਆ ਕੁਛ, ਅਤੇ ਸਪਾਟ ਉਹਦੇ ਵੱਲ ਦੌੜਦਾ ਜਾਂਦਾ ਆ, ਅਤੇ ਅਚਾਨਕ ਉਸਨੂੰ ਠੇਡਾ ਲੱਗਦਾ ਆ, ਉਸਦੇ ਪੈਰ ਨੂੰ ਉਸਦਾ ਪੈਰ ਅੜ ਜਾਂਦਾ ਆ ਕਿਸੇ ਚੀਜ਼ ਨਾਲ, ਅਤੇ ਮੁੱਧੇ ਮੂੰਹ ਭਾਵ ਮੂੰਹ ਦੇ ਭਾਰ ਉਹ ਜ਼ਮੀਨ ਦੇ ਉੱਤੇ ਡਿੱਗ ਪੈਂਦਾ ਹੈ। ਅਤੇ ਜਦੋਂ ਡਿੱਗਦਾ ਹੈ ਤਾਂ ਮੁੱਠੀ ਵਿੱਚ ਜਿਹੜਾ ਮਾਂ ਦਾ ਦਿਲ ਫੜਿਆ ਹੁੰਦਾ ਹੈ ਉਹ ਦਿਲ ਬੋਲਦਾ ਹੈ, ਕੀ ਕਹਿੰਦਾ? ਲੱਖ ਲੱਖ ਵਾਰੀ ਤੈਥੋਂ ਵਾਰੀ ਜਾਵੇ ਅੰਬੜੀਏ, ਕਹਿੰਦੀ ਹਾਏ ਮੇਰਾ ਪੁੱਤ ਮੈਂ ਤੇਰੇ ਤੋਂ ਵਾਰੀ ਜਾਂਦੀ ਹਾਂ, ਤੇਰੀ ਆਈ ਜਿਹੜੀ ਆ ਉਹ ਮੇਰੇ 'ਤੇ ਆ ਜਾਵੇ, ਸੱਟ ਤਾਂ ਨਹੀਂ ਲੱਗੀ ਮੇਰੇ ਬੱਚਿਆ ਪਿਆਰਿਆ। ਆਪਣੇ ਪੁੱਤ ਨੂੰ ਉਹ ਦਿਲ ਜਿਹੜਾ ਮਾਂ ਦਾ ਆ ਹੱਥ 'ਚ ਫੜਿਆ ਹੋਇਆ ਪੁੱਤ ਨੇ, ਉਹ ਫਿਰ ਪੁਕਾਰਦਾ ਆ ਕਿ ਕਿਤੇ ਤੈਨੂੰ ਸੱਟ ਤਾਂ ਨਹੀਂ ਲੱਗੀ। ਅਤੇ ਕਵੀ ਫਿਰੋਜ਼ਦੀਨ ਸ਼ਰਫ ਇਹ ਕਹਿੰਦਾ ਹੈ ਕਿ ਮਾਂ ਦੇ ਪਿਆਰ ਦਾ ਹੀ ਹੌਂਸਲਾ ਆ ਕਿ ਪੁੱਤ ਦੇ ਹੱਥੋਂ ਮਰ ਕੇ ਵੀ ਉਹ ਆਪਣਾ ਧਰਮ ਨਹੀਂ ਛੱਡਦੀ, ਅਤੇ ਉਹ ਮਾਂ ਆਪਣਾ ਪੁੱਤ ਮੋਹ ਨਹੀਂ ਛੱਡਦੀ, ਉਸਨੂੰ ਨਹੀਂ ਛੱਡ ਸਕਦੀ। ਸੋ ਇਹ ਸੀ ਸਾਡੀ ਕਵਿਤਾ।